खुशामदी दोस्तों, काव मैगजीन अंतरद्वंद का तीसरा भाग लेके मैं तुहाडे संग हाजिर हाँ। दोस्तों, अंतरद्वंद के हर अंक विच मैं आप जी के सन्मुख तीन महत्वपूर्ण अपनियां सजरियां कवितावां पेश करता हाँ। अज काव मैगजीन के इस अंक दे विच पांच सजरियां कवितावां दे नाल नाल दो एडिशनल कवितावां जो कि मैं प्रमुख तौर पर अपने किसान वीरां नूं मद्देनज़र रखते हुए लिखियां हन ताकि उन्होंने नाल मोढ़े नाल मोढ़ा जोड़ के खड़ोया जा सके, उन्हां दी मूवमेंट का हिस्सा बनिया जा सके, वह तुहाडे सामने वक्रे तौर पर पेश करांगा। सो अज दियां जिहड़ियां मेरियां कवितावां ने उहदे विचों सब तो जिहड़ी पहली कविता है वह सियासत नाल संबंधित है। सियासत साढ़े मनुखी जीवन का एक बहुत बड़ा अंग हो गई है कि जेकर सियासत दे विच कुछ खराबी है तो वह साढ़े जीवन में प्रभावित करती है। सो पहली कविता सियासत नूं प्रमुख रख के लिखी गई है। सियासत दी भुख ने ऐसा बेजार किया कि जागदे मनुख नूं होश विच बेकार किया। सियासत दी भुख ने ऐसा बेजार किया, जागदे मनुख नूं होश विच बेकार किया। सुफने जो लैंदा सी सुनहरे भविख दे, समें दी मार ने वेलड़ां च शुमार किया। सियासत दी पंडी ने अजिहा सरोकार किया, कौमां नूं जिउंदिआं जी मुढ़ों हलाल किया। इल्जामां दे दौर दी झुल्ली इक शातर हनेरी, मुनसिफ ते आलम दोहां रज के शिकार किया। सियासत दे लारियां ऐसा बीमार किया, दिमाग नूं सुन ते चित नूं विकार किया। सोचां दा मंजर गैर इखलाकी भूत बनिया, झूठ ने सच दा मुढ़ों प्रतिकार किया। सियासत ने मंडी च ऐसा व्यापार किया, लाज नूं निलाम ते शर्म दा कारोबार किया। रुखसती ते बेगैरत दी चौधर हुण आम होई, जिंदगी दे वहण दा हुण किने इंतजार किया। और आखरी बंद है कि सियासत ने बहुरूपीए दा ऐसा आवरण किया, चेहरियां ते मुखौटे चाड़ फरेब दा प्रकरण किया। आवाम ता कठपुतली है, नचदी है इशारियां ते, सहमती दा मसौदा कद किसने तैयार किया। मेरी दूसरी कविता है जीवन शब्दां दे रसपोल। जीवन दे रहस लई इतिहास दे वरके फोल, पढ़ जरा किरदारां नूं तासीर उहनां दी ढोल। मूक सुते किरदारां दे शब्दां दे सांचे खोल, घड़ तू नवीं इबारत नूं हुण वरका वरका फोल। कर हिसाब किरदारां दा जख्म ना अल्ले टोल, खोल दरवाजे दिलां दे अंदर मिश्री उन्हां विच कोल। गल्लां हकीकी इश्क दियां सस्सी थलां विच ना रोल, इश्क माशूक दियां गलियां विच्चों तू लब सुरीले बोल। लंघिया वक्त हुण जहरां दा हुण ठहरां नूं ना तोल, वगदे पाणी वह तुर जाणा हुण नवें तू नक्के मोल। हुण सिदक ना मिले बाजारां विच हुण पा सबरां दा मोल, कर संतोख दी पंड इकट्ठी कोई नवां तू हल्ला बोल। शब्दां दे बाण चलाउण तों पहलां तू अर्थ उन्हां दे खोल, प्रो के लड़ी मुहब्बत वाली कर रिश्तियां दी पड़चोल। इत्थे मुर्दे नहीं सजीव होए भावें लखां होए ने कोल, इत्थे शब्द ही जिउंदे रहे हमेशा, शब्द ही रहे अनमोल। शब्द ही रब है, शब्द ही सब कुछ, शब्द कुदरत दे बोल। शब्द विहूणी मौत है हुंदी, शब्द जिंदगी दे रस बोल। मौत दा कोई रहस्य नहीं है, मौत हकीकी बोल। जिंदगी दा रहस्य है छुपिया सिरजे शब्दां कोल। जिंदगी उकरे शब्द दा नां है, सिव्यां विच ना टोल। जिंदगी वस दी अंतर मन विच शब्द है उस दा खोल। मेरी अगली कविता है भीड़। भीड़ ना मन्ने डर खुदा दा,
ਭੀੜ ਰੂਪ ਹੈ ਅੰਨੀ ਬਲਾ ਦਾ, ਭੀੜ ਤਾਂ ਚਾਹੁੰਦੀ ਰੰਗ ਤਮਾਸ਼ੇ, ਭੀੜ ਉਡਾਵੇ ਮਰਿਆਂ ਦੇ ਹਾਸੇ। ਭੀੜ ਕਿਸੇ ਦਾ ਭਲਾ ਨਾ ਚਾਹੁੰਦੀ, ਭੀੜ ਰਾਈ ਦਾ ਪਹਾੜ ਬਣਾਉਂਦੀ, ਭੀੜ ਦਾ ਕੋਈ ਧਰਮ ਨਹੀਂ ਹੁੰਦਾ, ਭੀੜ ਦਾ ਕੋਈ ਕਰਮ ਨਹੀਂ ਹੁੰਦਾ। ਭੀੜ ਰਹਿਮ ਦਾ ਸਬਕ ਨਾ ਜਾਣੇ, ਭੀੜ ਤਾਂ ਵਹਿਸ਼ੀ ਜਨੂਨ ਹੀ ਮਾਣੇ, ਭੀੜ ਨਾ ਕੋਈ ਤਰਕ ਪਛਾਣੇ, ਭੀੜ ਫਰੇਬ ਦੀ ਗੱਲ ਹੀ ਜਾਣੇ। ਭੀੜ ਜਲਾਵੇ ਘਰ ਤੇ ਕੁਨਬਾ, ਭੀੜ ਜਲਾਵੇ ਘਰ ਤੇ ਕੁਨਬਾ, ਭੀੜ ਚਲਾਵੇ ਬੇਸ਼ਰਮੀ ਖੁਰਪਾ, ਭੀੜ ਨਾਲ ਨਾ ਹੋਵੇ ਕ੍ਰਾਂਤੀ, ਭੀੜ ਮੰਨੇ ਸਮਾਜਿਕ ਸ਼ਾਂਤੀ। ਭੀੜ ਕੋਲੋਂ ਕੋਈ ਨਿਆਂ ਨਾ ਪਾਲੋ, ਭੀੜ ਹੋਵੇ ਤਾਂ ਵਕਤ ਨੂੰ ਟਾਲੋ, ਭੀੜ ਦਾ ਸੱਚ ਤਾਂ ਭੀੜ ਹੀ ਜਾਣੇ, ਭੀੜ ਤਾਂ ਭੀੜ ਹੈ ਕੌਣ ਸਿਆਣੇ। ਭੀੜ ਚੋਂ ਨਿਕਲਿਆ ਬਾਹਰ ਚੰਗਾ, ਭੀੜ ਜਿਹਾ ਕੋਈ ਹੋਰ ਨਹੀਂ ਮੰਨਦਾ। ਮੇਰੀ ਅਗਲੀ ਕਵਿਤਾ ਹੈ ਭਰਮ। ਮੈਂ ਕਦ ਲਿਖਣਾ ਚਾਹੁੰਦਾ ਹਾਂ ਗਹਿਰੇ ਸਮੁੰਦਰ 'ਚ, ਮੈਂ ਕਦ ਮਿਲਣਾ ਚਾਹੁੰਦਾ ਹਾਂ ਗਹਿਰੇ ਸਮੁੰਦਰ 'ਚ, ਮੇਰੀ ਤਾਂ ਕੋਸ਼ਿਸ਼ ਸਮੁੰਦਰ 'ਚ ਰਹਿ ਕੇ ਵੀ ਦਰਿਆ ਬਣੀ ਰਹਿਣ ਦੀ ਹੈ। ਮੈਂ ਕਦ ਮਿਲਣਾ ਚਾਹੁੰਦਾ ਹਾਂ ਗਹਿਰੇ ਸਮੁੰਦਰ 'ਚ, ਮੇਰੀ ਤਾਂ ਕੋਸ਼ਿਸ਼ ਸਮੁੰਦਰ 'ਚ ਰਹਿ ਕੇ ਵੀ ਦਰਿਆ ਬਣੇ ਰਹਿਣ ਦੀ ਹੈ। ਮੈਨੂੰ ਕੋਈ ਭਰਮ ਨਹੀਂ ਕਿ ਮੈਂ ਸਮੁੰਦਰ ਦੀਆਂ ਲਹਿਰਾਂ ਦਾ ਮੁਕਾਬਲਾ ਕਰ ਸਕਾਂ, ਪਰ ਲਹਿਰਾਂ ਦੀ ਬਣਤਰ ਤਾਂ ਮੇਰੇ ਹੀ ਪਾਣੀਆਂ ਦਾ ਵੇਗ ਹੈ, ਇਹ ਮੈਂ ਵੀ ਜਾਣਦਾ ਹਾਂ। ਮੇਰੇ ਤੋਂ ਬਗੈਰ ਸਮੁੰਦਰ ਦੀ ਹੋਂਦ ਖਤਰੇ 'ਚ ਹੈ, ਇਹ ਮੈਂ ਵੀ ਜਾਣਦਾ ਹਾਂ ਅਤੇ ਸਮੁੰਦਰ ਵੀ। ਪਰ ਜਿਸ ਦਿਨ ਮੈਂ ਆਪਣੀ ਹੋਂਦ ਦਾ ਭਰਮ ਪਾਲ ਲਿਆ, ਉਸ ਦਿਨ ਨਾ ਮੈਂ ਰਹਾਂਗਾ ਨਾ ਸਮੁੰਦਰ। ਮੇਰੀ ਅਗਲੀ ਕਵਿਤਾ ਹੈ ਕੁਝ ਫਾਸਲੇ। ਕੁਝ ਫਾਸਲੇ ਜ਼ਰੂਰੀ ਨੇ ਜਿਉਂਦਿਆਂ ਰਹਿਣ ਲਈ, ਪਰ ਜਿਉਣਾ ਮਹਾਲ ਹੋ ਜਾਵੇ ਇਹ ਵੀ ਤਾਂ ਗਵਾਰਾ ਨਹੀਂ। ਕੁਝ ਫਾਸਲੇ ਜ਼ਰੂਰੀ ਨੇ ਵਿਚਾਰਾਂ ਦੇ ਮੰਥਣ ਲਈ, ਪਰ ਵਿਚਾਰਾਂ ਦੀ ਮੌਤ ਹੋ ਜਾਵੇ ਇਹ ਵੀ ਤਾਂ ਗਵਾਰਾ ਨਹੀਂ। ਕੁਝ ਫਾਸਲੇ ਜ਼ਰੂਰੀ ਨੇ ਰਿਸ਼ਤੇ ਨਿਭਾਉਣ ਲਈ, ਪਰ ਰਿਸ਼ਤੇ ਬੋਝ ਬਣ ਜਾਣ ਇਹ ਵੀ ਤਾਂ ਗਵਾਰਾ ਨਹੀਂ। ਕੁਝ ਫਾਸਲੇ ਜ਼ਰੂਰੀ ਨੇ ਰਸਤੇ ਬਣਾਉਣ ਲਈ, ਪਰ ਰਸਤੇ ਚੱਕਰ ਬਣ ਜਾਣ ਇਹ ਵੀ ਤਾਂ ਗਵਾਰਾ ਨਹੀਂ। ਕੁਝ ਫਾਸਲੇ ਜ਼ਰੂਰੀ ਨੇ ਹਨੇਰੇ 'ਚ ਚੱਲਣ ਲਈ, ਪਰ ਹਨੇਰੇ 'ਚ ਟਕਰਾ ਜਾਵਾਂ ਇਹ ਵੀ ਤਾਂ ਗਵਾਰਾ ਨਹੀਂ। ਕੁਝ ਫਾਸਲੇ ਜ਼ਰੂਰੀ ਨੇ ਧਾਰਾ ਦੇ ਪ੍ਰਵਾਹ ਲਈ, ਪਰ ਧਾਰਾ ਉਲਟ ਬਹੇ ਇਹ ਵੀ ਤਾਂ ਗਵਾਰਾ ਨਹੀਂ। ਕੁਝ ਫਾਸਲੇ ਜ਼ਰੂਰੀ ਨੇ ਕਸ਼ਮਕਸ਼ 'ਚੋਂ ਨਿਕਲਣ ਲਈ, ਕਸ਼ਮਕਸ਼ ਕਹਾਣੀ ਬਣੀ ਇਹ ਵੀ ਤਾਂ ਗਵਾਰਾ ਨਹੀਂ। ਫਾਸਲਿਆਂ ਦੀ ਕਸ਼ਮਕਸ਼ ਹੁਣ ਫਾਸਲੇ ਵਧਾਉਣ ਲੱਗੇ, ਬੇਸੁਰੇ ਅਰਥ ਬੰਸਰੀ ਵਜਾਉਣ ਲੱਗੇ, ਬੇਅਰਥ ਫਾਸਲੇ ਇਤਿਹਾਸ ਬਣਾਉਣ ਲੱਗੇ, ਇਹ ਵੀ ਤਾਂ ਗਵਾਰਾ ਨਹੀਂ। ਮੇਰੀ ਅਗਲੀ ਕਵਿਤਾ, ਜੋ ਮੈਂ ਇਹਨਾਂ ਦੋਹਾਂ ਕਵਿਤਾਵਾਂ ਨੂੰ ਆਪਣੇ ਕਿਸਾਨ ਵੀਰਾਂ ਦੇ ਨਾਂ ਸਮਰਪਿਤ ਕਰ ਰਿਹਾ ਹਾਂ, ਤੁਹਾਡੇ ਸਾਹਮਣੇ ਪੇਸ਼ ਹੈ। ਪਹਿਲੀ ਕਵਿਤਾ ਹੈ ਆਧੁਨਿਕ ਰਾਜਨੀਤੀ। ਸੁਰਖੀਆਂ ਬਟੋਰਨ ਲਈ ਕਾਗਜ਼ 'ਤੇ ਲਕੀਰਾਂ ਖਿੱਚ ਲੋਕਾਂ ਨੂੰ ਭਰਮਾਉਣਾ, ਹੱਥਾਂ 'ਚ ਖਿਡੌਣੇ ਫੜਾ ਜਵਾਕਾਂ ਵਾਂਗ ਰਿਝਾਉਣਾ, ਕੁਝ ਦੇਰ ਲਈ ਚੁੱਪ ਕਰਾਉਣਾ, ਕਦੇ ਆਫਤ ਵਿਖਾ ਡਰਾਉਣਾ, ਕਦੇ ਆਵਾਜ਼ ਦੇ ਬੁਲਾਉਣਾ, ਕਦੇ ਧੱਕੇ ਮਾਰ ਭਜਾਉਣਾ, ਕਦੇ ਪਾਣੀ ਦੀਆਂ ਬਛਾੜਾਂ ਮਾਰ ਦੂਰ ਨਸਾਉਣਾ, ਅੱਲੇ ਜ਼ਖਮਾਂ ਨੂੰ ਹੋਰ ਹਰਾ ਬਣਾਉਣਾ, ਮਰ ਗਿਆਂ ਲਈ ਅਫਸੋਸ ਜਿਤਾਉਣਾ, ਫਿਰ ਚੁੱਪ ਚਾਪ ਲੰਘ ਜਾਣਾ, ਵਾਪਸ ਮੂੰਹ ਵੀ ਨਾ ਵਿਖਾਉਣਾ, ਨਵੇਂ ਮੁੱਦਿਆਂ ਦੀ ਤਲਾਸ਼, ਪੁਰਾਣਿਆਂ 'ਤੇ ਮਿੱਟੀ ਪਾ, ਗੜੀਆਂ ਕਬਰਾਂ ਤੁੜਵਾਉਣਾ, ਕੰਧਾਂ 'ਤੇ ਤਸਵੀਰਾਂ ਟੰਗ ਨਵੇਂ ਸਵਾਂਗ ਰਚਾਉਣਾ, ਮਦਾਰੀ ਬਣ ਲੋਕਾਂ ਨੂੰ ਨਚਾਉਣਾ, ਅੰਦਰ ਕੁਝ ਹੋਰ ਅਤੇ ਬਾਹਰ ਕੁਝ ਹੋਰ ਨਵੇਂ ਰੂਪ ਵਿਖਾਉਣਾ, ਕਿੰਨੀ ਆਧੁਨਿਕ ਅਤੇ ਰਚਨਾਤਮਕ ਹੋ ਗਈ ਹੈ ਆਧੁਨਿਕ ਰਾਜਨੀਤੀ। ਔਰ ਮੇਰੀ ਅਗਲੀ ਕਵਿਤਾ ਹੈ ਖੇਤਾਂ ਦਾ ਸਰਦਾਰ। ਪਿੰਡੇ ਸਹਿ ਕੇ ਜੇਠ ਹਾੜ ਹੁਣ ਸੜਕਾਂ 'ਤੇ ਕੁਰਲਾਵਾਂ, ਪਿੰਡੇ ਸਹਿ ਕੇ ਜੇਠ ਹਾੜ ਹੁਣ ਸੜਕਾਂ 'ਤੇ ਕੁਰਲਾਵਾਂ, ਭਰੀ ਟਰਾਲੀ ਜੀਰੀ ਦੀ ਹੁਣ ਕਿੱਧਰੋਂ ਮੁੱਲ ਪਾਵਾਂ, ਖਿੱਚ ਲਕੀਰਾਂ ਕਾਗਜ਼ 'ਤੇ ਤਕਦੀਰਾਂ ਲਿਖਣ ਸਰਕਾਰਾਂ, ਮਿਹਨਤ ਸਾਡੀ ਉਜਰਤ ਸਾਡੀ ਪੱਲੇ ਪੈਣ ਵੰਗਾਰਾਂ, ਘੱਟੋ ਘੱਟ ਸਮਰਥਨ ਮੰਗਾਂ ਵੱਧ ਨਾ ਕਰਾਂ ਪੁਕਾਰ,
ਛੱਡ ਕਿਸਾਨੀ ਰੋਕੀ ਬੈਠਾ ਰੇਲਾ ਮੈਂ ਸਰਕਾਰ ਮੁੜਕੋ ਮੁੜਕੀ ਹੋਇਆ ਤੜਕੇ ਖੇਤਾਂ ਨੂੰ ਤੁਰ ਪੈਂਦਾ ਸ਼ਾਮ ਢਲੇ ਫਿਰ ਆਥਣ ਨੂੰ ਜਾ ਮੱਜੇ ਤੇ ਪੈਂਦਾ ਨਹੀਂ ਜਗੀਰਾਂ ਪੱਲੇ ਮੇਰੇ ਕਹਿਣੋਂ ਮੈਂ ਨਹੀਂ ਸੰਗਦਾ ਵੱਧ ਘੱਟ ਦਾ ਲਾਲਚ ਕੋਈ ਨਾ ਮਿਹਨਤ ਦਾ ਬੁੱਲ ਮੰਗਦਾ ਸੜਕਾਂ ਦੇ ਸਭਨਾ ਦੇ ਢਿੱਡ ਭਰਦਾ ਭਰਦਾ ਸਭਨਾ ਦੇ ਢਿੱਡ ਭਰਦਾ ਭਰਦਾ ਖਾਲੀ ਹੋਇਆ ਮੇਰਾ ਕਰਬਾਰ ਵਿੱਚ ਕਰਜ਼ੇ ਦੇ ਨਿਚੜ ਚੁੱਕਾ ਖੇਤਾਂ ਦਾ ਸਰਦਾਰ ਮਿੱਟੀ ਨੂੰ ਮੈਂ ਸੋਨਾ ਬਣਾਵਾਂ ਖੁਦ ਮਿੱਟੀ ਦਾ ਬਾਵਾ ਕੋਠੇ ਮੇਰੇ ਨੰਗੇ ਹੋ ਗਏ ਕਿੱਧਰੋਂ ਛੱਤ ਲਿਆਵਾਂ ਪੋਹ ਦੀਆਂ ਠੰਡਾਂ ਝੱਲ ਕੇ ਵੀ ਮੈਂ ਸਿਦਕ ਉੱਦਮ ਨਾ ਛੱਡਦਾ ਆਪ ਮੁਹਾਰੇ ਭੱਜਿਆ ਫਿਰਦਾ ਸਭਨਾ ਦੇ ਢਿੱਡ ਭਰਦਾ ਵੇਖ ਮੇਰਾ ਬਸੰਤੀ ਚੋਲਾ ਕਰਨਾ ਲੀਰੋ ਲੀਰ ਇਹ ਨਾ ਭੁੱਲੀ ਮੇਰੇ ਨਾਲ ਹੈ ਅਕਾਲ ਪੁਰਖ ਦੀ ਸ਼ਮਸ਼ੀਰ ਹੋ ਗਈ ਮੇਥੋਂ ਗਲਤੀ ਜਿਹੜਾ ਤੈਨੂੰ ਹਾਂ ਚੁਣ ਬੈਠਾ ਆਪਣੇ ਪੈਰੀ ਮਾਰ ਕੁਹਾੜਾ ਜ਼ਖਮੀ ਹੋਇਆ ਬੈਠਾ ਅੱਤ ਜ਼ੁਲਮ ਦੇ ਹੋਣ ਨਵੇੜੇ ਉਸ ਸਾਈਂ ਦੇ ਦਰਬਾਰ ਕਈ ਧੁਰੰਦਰ ਝੜ ਗਏ ਇੱਥੇ ਰੱਬ ਨੂੰ ਨਾ ਵੰਗਾਰ ਹੱਕ ਸੱਚ ਦੇ ਨਾਲ ਖੜੋਜਾ ਛੱਡਦੇ ਲੁੱਟਣ ਨੀਤੀ ਖੇਤਾਂ ਦੇ ਰਾਜੇ ਨਾਲ ਤੂੰ ਕਰਨਾ ਰਾਜਨੀਤੀ ਹੱਕ ਸੱਚ ਦੇ ਨਾਲ ਖੜੋਜਾ ਛੱਡਦੇ ਲੁੱਟਣ ਨੀਤੀ ਖੇਤਾਂ ਦੇ ਰਾਜੇ ਨਾਲ ਤੂੰ ਕਰਨਾ ਰਾਜਨੀਤੀ ਬਹੁਤ ਬਹੁਤ ਸ਼ੁਕਰੀਆ ਦੋਸਤੋ ਅੰਤਰਦਵੰਦ ਦੇ ਅਗਲੇ ਅੰਕ ਵਿੱਚ ਫਿਰ ਹਾਜ਼ਰ ਹੋਵਾਂਗੇ ਤੁਹਾਡੀਆਂ ਪ੍ਰਤੀਕਿਰਿਆਵਾਂ ਦਾ ਇੰਤਜ਼ਾਰ ਰਹੇਗਾ ਬਹੁਤ ਬਹੁਤ ਸ਼ੁਕਰੀਆ।